मैं कहना भी गिनती दे 10-20-30-50-100 की गल नहीं करता, मैं सिंगल एक मुलाजम भी पक्का किया हो 36,000 मुलाजमान चो इतने लियाओ। मुख्यमंत्री साहब ने सानू बधाइया भी दित्तियां, सानू लड्डू भी बनाए गए, कहा भी जाके लड्डू वंडो खुशियां मनाओ। जिन्हां नूं लड्डू खवाए पुछते नहीं पक्के हो गए कि नहीं, तनखाह पक्की पैण लग गई बहुत। मैं कहना जी वो लोगों ने तो दूर की गल है, परिवार सामने भी शर्मसार होना पैंदा, रिश्तेदारां सामने भी शर्मसार होना पैंदा, किन्नी बार सानू रेगुलर करता इन्हां सरकारां ने। इस चीज़ में लैके मुख्यमंत्री गुस्से भी बड़ी छेती होंगे कि धरना गुस्से न हो जाए, धरना वादा किया लड्डू उड़ाए कि बच्चे ही ना रह जाए फिर अगली सरकार से चल कि ये गल कही है कि घर घर नौकरी दे दी तो वादा पकाता उन्हें भी तुम आँदे हो एक भी बंदा जे पंजाब का रेगुलर किया आँदे हो 36,000 मुलाजमान चाहे है पर नहीं होया कोई 36,000 मुलाजमान चो एक भी मुलाजम पक्का किया हो डिम्पी ढिलों की कोठी लेके लै। मैं खुद सीएम साहब के हल्के तो हाँ, असं दर्श दे बिल्कुल दुखी हैं, सानू तो मिलते नहीं धूरी, सानू तो मुख्यमंत्री साहब नहीं मिले कि कितने ने, असं बथेरी बार कोशिश कर ली सानू नहीं मिले। ये दसना चाहेंगे किधरवा के लोगों को भी साढ़े नाल भी आह वादे करे सी सरकार ने ते वादे पूरे नहीं किए मुख्यमंत्री ने गल हुई, पर इतने धरना लाने का मकसद की निकलिया डिम्पी ढिल्लों के इतने आम आदमी पार्टी के कैंडीडेट के दफ्तर अगर धरना लाया असी डिम्पी ढिल्लों की गल नहीं हैगी, इतने बहुत जोर लाया जायता दे रिश्तेदार परिवार च भी लड़ो लड़ाइया करके इन्होंने पिछले वोटा पवाइया इन्हों हूँ पुछते नहीं पक्का हो गया मैं क्या जी पुछे तो कौन है झेड़ करनी करनी है जी टीचर तो करनी करनी ने किसी कोई मूँह दिखाने जोगरा नहीं। असी पिछले 18 साल तो मात्र 11,000 रुपए से जॉब कर रहे हैं, यही पता भी 4-4 महीने ना मिले, पर साढ़े बंद ड्यूटियाँ आस डबल बर्निंग जी पराली की ड्यूटी है ये भी करवाई जाती है, BLO ड्यूटियाँ इलेक्शन ड्यूटियाँ हड़ां के ड्यूटियाँ बहुत तरह ड्यूटियाँ जिहड़ियां साढ़े तो करवाइया जाए जिम्मे असी कोई रेगूलर मुलाजम होंगे हैं। असी पशु पालन विभाग के पिछले 18 साल तो काम करते आ रहे हैं बतौर वैटनरी फार्मासिस्ट, सरकार दे विच आउण तों पहलां भगवंत मान साहब ने ते इहनां दी पार्टी ने कच्चे मुलाजमान नूं पक्के करन दे वड्डे वड्डे वादे कीते सी, पर 2.5-3 साल बीत जाण दे बावजूद भी कोई भी इहनां दा जिहड़ा वादा पूरा हुंदा नज़र नहीं आया। पिछले 27 जून नूं साडी मीटिंग हुई मुख्यमंत्री साहब दे नाल, 3 मंत्री भी सीगे नाल, सरकार दे सैकटरी एडवोकेट जनरल ते डायरेक्टर होर सारे अफसर साहबान सीगे उन्हां दी हाजरी दे विच मीटिंग हुई, गल हले सिरे ना लगी। उस तो बाद सरकार नाल दोबारा फिर 1 जुलाई नूं मीटिंग हुई जिहदे विच सरकार ने साडियां मंगां मन लईआं, सानू रेगुलर करन वास्ते एजेंडा महकमे नूं भेजता, पॉलिसी भी सानू दिखाती एडवोकेट जनरल साहब ने मुख्यमंत्री की हाजरी के सानू पॉलिसी भी दिखाई भी आ पॉलिसी है जी ये तहत तुहानू रेगुलर करन जा रहे हैं, तो मुख्यमंत्री साहब ने सानू बधाइयां भी दित्तियां, सानू लड्डू भी बनाए गए, कहा भी जाके लड्डू वंडो खुशियां मनाओ, तो जी जॉब है आपकी ईमानदारी नाल करनी है, पर 4 महीने बीत जाने के बावजूद भी सरकार ने जो उस दिन जो मीटिंग हुई सी उहदे ते कोई कार्रवाई नहीं हुई, गल सिर्फ उत्थे दी उत्थे खड़ी है, ना डिपार्टमेंट ने कोई कार्रवाई करी है, ना सानू रेगुलर करन वास्ते एक भी स्टैप है जिहड़ा चक्किया नहीं जी। असी पंजाब दे सब तो वध पीड़ित लोग है जिहड़े हरे पैन वाला जिहड़ा उन्होंने बयान दिता सी जो सानू दिन रात सताउंदा है, यह गल भी जिहड़ा हरा पैन वाला बयान सी वह बिल्कुल झूठा सी निराधार से वो ते कोई कार्रवाई नहीं हुई, हरे पेन वाली सिर्फ गल्लां जुमलेबाजी वाली गल्लां हो ते कोई यह जी मतलब कार्रवाई हले तक सरकार ने नहीं की। जिवें तुसीं उत्थे मुख्यमंत्री ने गल हुई पर इत्थे धरना लाउण दा मकसद की निकलिया डिम्पी ढिल्लों दे जी? देखो जी इत्थे आम आदमी पार्टी के कैंडीडेट के दफ्तर अगर धरना लाया सी डिम्पी ढिल्लों की गल नहीं हैगी इत्थे, क्योंकि अज 4 महीने बीत जाने के बावजूद भी साड़ी सीएम साहब नाल मीटिंग ही नहीं हुई हो पाई दोबारा, ये मीटिंग लैन वास्ते भी घट्टो घट्ट असी मुख्यमंत्री साहब तक आपकी दोबारा गल पहुँचाइए भी तुसीं तां साथों लड्डू तक मंडवाते, तुसीं सानू दिशा निर्देश जारी करते भी जॉब किस तरह करनी है रेगुलर मुलाजम के तौर पर, साडे डिपार्टमेंट ने
ਤੁਹਾਡੀ ਸਰਕਾਰ ਨੇ ਉਦੋਂ ਬਾਅਦ ਇੱਕ ਸਟੈਪ ਵੀ ਅਗਲਾ ਨਹੀਂ ਚੁੱਕਿਆ ਉਦੋਂ ਬਾਅਦ 'ਚ ਤਾਂ ਇਹ ਗੱਲ ਦਾ ਤੁਸੀਂ ਕਰ ਰਹੇ ਹੋਗੇ ਕੀ ਚਾਹੁੰਦੇ ਤਨਖਾਹਾਂ 'ਚ ਵਾਧਾ ਹੋਵੇ ਸਰਕਾਰੀ ਭੱਤੇ ਜਾਂ ਹੋਰ ਚੀਜ਼ ਅਸੀਂ ਪਿਛਲੇ 18 ਸਾਲ ਤੋਂ ਮਾਤਰ 11,000 ਰੁਪਏ 'ਤੇ ਜੋਬ ਕਰ ਰਹੇ ਹਾਂ ਉਹ ਵੀ ਇਹ ਨਹੀਂ ਪਤਾ ਵੀ 4-4 ਮਹੀਨੇ ਨਾ ਮਿਲੇ ਪਰ ਸਾਡੇ ਬੰਦਿਆਂ ਦੀਆਂ ਡਿਊਟੀਆਂ ਆਸ ਡਬਲ ਬਰਨਿੰਗ ਜਿਹੜੀ ਪਰਾਲੀ ਦੀ ਡਿਊਟੀ ਹੈ ਇਹ ਵੀ ਕਰਵਾਈ ਜਾਂਦੀ ਹੈ BLO ਡਿਊਟੀਆਂ ਇਲੈਕਸ਼ਨ ਦੀਆਂ ਡਿਊਟੀਆਂ ਹੜ੍ਹਾਂ ਦੇ ਵਿੱਚ ਡਿਊਟੀਆਂ ਬਹੁਤ ਤਰ੍ਹਾਂ ਦੀਆਂ ਡਿਊਟੀਆਂ ਜਿਹੜੀਆਂ ਸਾਡੇ ਤੋਂ ਕਰਵਾਈਆਂ ਜਾਂਦੀਆਂ ਜਿਵੇਂ ਅਸੀਂ ਕੋਈ ਰੈਗੂਲਰ ਮੁਲਾਜ਼ਮ ਹੁੰਦੇ ਹਾਂ ਹਸਪਤਾਲਾਂ ਦੇ ਵਿੱਚ ਡਿਊਟੀਆਂ ਐਮਰਜੈਂਸੀ ਡਿਊਟੀਆਂ ਰਾਤਾਂ ਦੀਆਂ ਡਿਊਟੀਆਂ ਸਾਥੋਂ ਕਰਵਾਈਆਂ ਜਾਂਦੀਆਂ ਅਸੀਂ ਇੰਨਾ ਕੁ ਜ਼ਿਆਦਾ ਫਸੇ ਹੋਏ ਹਾਂ ਹੁਣ ਤੁਸੀਂ ਇਹ ਦੇਖੋ ਖੇਤਾਂ ਦੇ ਵਿੱਚ ਪਰਾਲੀ ਵਾਲਾ ਜਿਹੜਾ ਮੁੱਦਾ ਉਹ ਵੀ ਸਾਡੇ ਚਾਚੇ ਤਾਏ ਹੈ ਅਤੇ ਨੁਮਾਇੰਦੇ ਅਸੀਂ ਸਰਕਾਰ ਦੇ ਬਣੇ ਹੋਏ ਹਾਂ ਜੋ ਸਾਨੂੰ ਕੁਛ ਵੀ ਨਹੀਂ ਦੇ ਰਹੀ ਸੋ ਅਸੀਂ ਬੜੀ ਮਤਲਬ ਦੁਵਿਧਾ ਦੇ ਵਿੱਚ ਫਸੇ ਹੋਏ ਹਾਂ ਇਸ ਗੱਲ ਨੂੰ ਲੈ ਕੇ ਅਤੇ ਸਰਕਾਰ ਨੂੰ ਅਸੀਂ ਵਾਰ ਵਾਰ ਇਹੋ ਅਪੀਲ ਕਰਦੇ ਵੀ ਜਿਵੇਂ ਤੁਸੀਂ ਵਾਅਦੇ ਕਰੇ ਸੀ ਜਿਵੇਂ ਸਾਡੀ ਮੀਟਿੰਗ ਦਾ ਤੁਸੀਂ ਨਿਚੋੜ ਕੱਢਿਆ ਸੀ ਉਸ ਚੀਜ਼ ਨੂੰ ਇੰਪਲੀਮੈਂਟ ਕੀਤਾ ਜਾਵੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕੀਤਾ ਜਾਵੇ ਇਹ ਸੰਕੇਤਕ ਧਾਰਨਾ ਕਿ ਪੱਕੇ ਤੌਰ 'ਤੇ ਬਈ ਇਹ ਅੱਜ ਅਸੀਂ ਹੁਣੇ ਫੈਸਲਾ ਕਰ ਰਹੇ ਹਾਂ ਇਸ ਤੋਂ ਬਾਅਦ ਵੈਸੇ ਅਸੀਂ ਪੱਕੇ ਤੌਰ 'ਤੇ ਧਰਨਾ ਲਾਉਣ ਦਾ ਮਨ ਬਣਾ ਕੇ ਆਏ ਹਾਂ ਪਰ ਜੋ ਮੀਟਿੰਗ ਸਾਨੂੰ ਹੁਣ ਦੱਸਿਆ ਵੀ ਹੋ ਸਕਦਾ ਸਾਡੀ ਮੀਟਿੰਗ ਜੇ ਹੁੰਦੀ ਹੈ ਢਿੱਲੋਂ ਸਾਹਿਬ ਨਾਲ ਤਾਂ ਮੀਟਿੰਗ ਤੋਂ ਬਾਅਦ ਜੋ ਵੀ ਸਾਡੀ ਕਮੇਟੀ ਫੈਸਲਾ ਕਰੂਗੀ ਉਹਦੇ ਆਧਾਰ 'ਤੇ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਬਣਾਵਾਂਗੇ ਪਰ ਫਿਲਹਾਲ ਅਸੀਂ ਇੱਥੇ ਪੱਕਾ ਧਰਨਾ ਲਾਉਣ ਦਾ ਪ੍ਰੋਗਰਾਮ ਸਾਡਾ ਇੱਥੇ ਬਣਿਆ ਹੋਇਆ ਕੇਂਦਰ ਮੁੱਖ ਮੰਤਰੀ ਦੀ ਫੇਰੀ ਹੈ ਕਿ ਉਹਨਾਂ ਨਾਲ ਮੁਲਾਕਾਤ ਮੰਗ ਰਹੇ ਆਉਣ ਵਾਲੇ ਸਮੇਂ 'ਚ ਬਿਲਕੁਲ ਜੀ ਅਸੀਂ ਸਾਡਾ ਕੋਈ ਹੋਰ ਕਿਸੇ ਦਾ ਵਿਰੋਧ ਕਰਨਾ ਸਾਡਾ ਮਤਲਬ ਨਹੀਂ ਹੈ ਅਸੀਂ ਤਾਂ ਸਿਰਫ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਨਾਲ ਆਹ ਵਾਅਦੇ ਕਰੇ ਸੀ ਆਹ ਸਾਡੀਆਂ ਮੰਗਾਂ ਮੰਨ ਲਈਆਂ ਔਰ ਮੰਗਾਂ ਮੰਨੀਆਂ ਹੋਈਆਂ ਲਾਗੂ ਨਹੀਂ ਕਰੀਆਂ ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਕਿਹੜੇ ਚੈਨਲ 'ਤੇ ਕਿੱਥੇ ਆ ਰੁਕਾਵਟ ਹੈ ਡਿਪਾਰਟਮੈਂਟ ਨਹੀਂ ਕਰ ਰਿਹਾ ਪ੍ਰਸ਼ਾਸਨ ਨਹੀਂ ਕਰ ਰਿਹਾ ਸਰਕਾਰ ਨਹੀਂ ਕਰ ਰਹੀ ਕੌਣ ਨਹੀਂ ਕਰ ਰਿਹਾ ਕਿੱਥੇ ਰੁਕਾਵਟ ਹੈ ਸਾਡੇ ਕੰਮ ਦੇ ਵਿੱਚ ਇਹ ਅਸੀਂ CM ਸਾਹਿਬ ਤੱਕ ਇਹ ਗੱਲ ਹੈ ਜਿਹੜੀ ਪਹੁੰਚਾਉਣੀ ਚਾਹੁੰਦੇ ਹਾਂ ਮੀਟਿੰਗ ਕਰਕੇ ਪੂਰੇ ਪੰਜਾਬ ਤੋਂ ਇਕੱਠੇ ਹੋਏ ਹੋ ਅੱਜ ਹਾਂਜੀ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਸਾਡੇ ਵੈਟਨਰੀ ਫਾਰਮਾਸਿਸਟ ਹੈ ਕੰਟਰੈਕਟ 'ਤੇ ਜਿੰਨੇ ਵੀ ਉਹ ਸਾਰੇ ਇੱਥੇ ਆਏ ਹੋਏ ਹੈ ਅਤੇ ਪਰ ਅੱਜ ਤੋਂ ਅਸੀਂ ਜ਼ਿਲ੍ਹੇਵਾਰ ਡਿਊਟੀਆਂ ਇੱਥੇ ਰਾਤ ਨੂੰ ਜਿਹੜੀਆਂ ਲਾਵਾਂਗੇ ਉਹ 5-5 ਜ਼ਿਲ੍ਹਿਆਂ ਦੀਆਂ ਲਾਵਾਂਗੇ ਗੇਟ 'ਚ ਪੱਕਾ ਧਰਨਾ ਫਿਰ ਉਹਨਾਂ ਦੇ ਲਾਂਘੇ ਟਾਪੇ ਲਈ ਕੋਈ ਇੱਦਾਂ ਨਹੀਂ ਫਿਲਹਾਲ ਅਸੀਂ ਉਹਨਾਂ ਦੇ ਲਾਂਘੇ ਟਾਪੇ ਨੂੰ ਰਿਲੈਕਸੇਸ਼ਨ ਦਿੱਤੀ ਹੋਈ ਆ ਜਾ ਸਕਦੇ ਹੈ ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀਆਂ ਮੰਗਾਂ ਦੇ ਉੱਤੇ ਕੋਈ ਨਾ ਧਿਆਨ ਦਿੱਤਾ ਗਿਆ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਰਸਤਾ ਵੀ ਇਹ ਬੰਦ ਕਰ ਸਕਦੇ ਇੱਕ ਨਾਲ ਇੱਕ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ ਵੀ ਇਸ ਤੋਂ ਇਲਾਵਾ ਸਾਡਾ ਆਉਣ ਵਾਲੇ ਦਿਨਾਂ 'ਚ ਪ੍ਰੋਗਰਾਮ ਹੈ ਡੋਰ ਟੂ ਡੋਰ ਕਰਨ ਦਾ ਜਿਵੇਂ ਇਹ ਰਾਜਸੀ ਧਿਰ ਹੈ ਇਹ ਡੋਰ ਟੂ ਡੋਰ ਕਰਕੇ ਆਪਣੀਆਂ ਜਿਹੜੇ ਕੰਮ ਆ ਉਹ ਗਣਾਉਂਦੀਆਂ ਤਾਂ ਅਸੀਂ ਡੋਰ ਟੂ ਡੋਰ ਕਰਕੇ ਉਹਦੇ ਪੈਰਲਰ ਅਸੀਂ ਇਹ ਦੱਸਣਾ ਚਾਹਾਂਗੇ ਗਿੱਦੜਵਾ ਦੇ ਲੋਕਾਂ ਨੂੰ ਵੀ ਸਾਡੇ ਨਾਲ ਵੀ ਆਹ ਵਾਅਦੇ ਕਰੇ ਸੀ ਸਰਕਾਰ ਨੇ ਅਤੇ ਵਾਅਦੇ ਪੂਰੇ ਨਹੀਂ ਕੀਤੇ ਮੈਂ ਸੁਣਿਆ ਚੋਣ ਹੋਰ ਲੇਟ ਹੋ ਗਈ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਸਾਨੂੰ ਡੋਰ ਟੂ ਡੋਰ ਕਰਨ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਸਾਨੂੰ ਕੋਈ ਦਿੱਕਤ ਨਹੀਂ ਆਊਗੀ ਔਰ ਨਾਲ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਹੈ ਇਹਨਾਂ ਪਿੰਡਾਂ ਦੇ ਵੀ ਘੱਟੋ ਘੱਟ 25-30 ਵੈਟਨਰੀ ਫਾਰਮਾਸਿਸਟ ਸਾਡੇ ਨਾਲ ਹੈਗੇ ਹੈ ਜਿਹੜੇ ਸਾਡੀ ਯੂਨੀਅਨ ਦੇ ਵਿੱਚ ਹੈ ਯੂਨੀਅਨ ਦੇ ਇਹਨਾਂ ਪਿੰਡਾਂ 'ਚ ਆਉਂਦੇ ਆ ਇੱਕ ਬੰਦੇ ਦਾ 2-2, 3-3 ਪਿੰਡਾਂ ਦੇ ਵਿੱਚ ਵਧੀਆ ਹੋਲਡ ਬਣਿਆ ਹੋਇਆ ਹੈ ਕਹਿਣ ਦਾ ਭਾਵ ਡਿੰਪੀ ਢਿੱਲੋਂ ਦੇ ਇਸ ਏਰੀਏ ਦੇ 65 ਪਿੰਡਾਂ ਦੇ ਵਿੱਚ ਸਾਡੇ ਵੈਟਨਰੀ ਫਾਰਮਾਸਿਸਟ ਚੰਗਾ ਅਸਰ ਸੂਖ ਰੱਖਦੇ ਹੈ ਇਸ ਵੋਟਾਂ ਦੇ ਵਿੱਚ ਇਹਨਾਂ ਵੋਟਾਂ ਦੇ ਵਿੱਚ ਚੰਗਾ ਪ੍ਰਭਾਵ ਇਹ ਛੱਡ ਸਕਦੇ ਆ ਸਾਡੇ ਜਿਹੜੇ ਵੋਟਰ ਡੋਰ ਟੂ ਡੋਰ ਕਰਨਾ ਤੁਸੀਂ ਪਿੰਡਾਂ ਵਿੱਚ ਜਾ ਕੇ ਕਹੋਗੇ ਫਿਰ ਆਮ ਆਦਮੀ ਪਾਰਟੀ ਨੂੰ ਵੋਟ ਨਾ ਪਾਓ ਵਾਅਦੇ ਨੇ ਪੂਰਾ ਨਹੀਂ ਹੋਣਾ ਬਿਲਕੁਲ ਅਸੀਂ ਜਦੋਂ ਸਾਡਾ ਇਹ ਪ੍ਰੋਗਰਾਮ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਅੱਜ ਕਮੇਟੀ ਦੀ ਮੀਟਿੰਗ ਤੋਂ ਬਾਅਦ ਅਸੀਂ ਤੁਹਾਨੂੰ ਇਹ ਗੱਲ ਦੱਸ ਵੀ ਦੇਵਾਂਗੇ ਅਤੇ ਉਸ ਤੋਂ ਬਾਅਦ ਅਸੀਂ ਜ਼ਿਲ੍ਹਿਆਂ ਵਾਈਜ਼ ਡਿਊਟੀਆਂ ਲਾਵਾਂਗੇ ਪਾਰਟ ਬਣਾਂਗੇ ਪਿੰਡ ਅਤੇ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਡਿਟੇਲ ਦੇ ਵਿੱਚ ਦੱਸਾਂਗੇ ਵੀ ਸਰਕਾਰ ਨੇ ਆਹ ਵਾਅਦੇ ਕਰੇ ਸੀ ਇਹ ਵਾਅਦਿਆਂ 'ਤੇ ਖਰੀ ਨਹੀਂ ਉਤਰੀ ਜੋ ਤੁਹਾਡੇ ਨਾਲ ਹੁਣ ਵਾਅਦੇ ਕਰੇ ਹੈ ਇਹ ਵੀ ਬਿਲਕੁਲ ਨਿਰਾਧਾਰ ਹੈ ਝੂਠੇ ਹੈ ਇਸ ਚੀਜ਼ ਨੂੰ ਲੈ ਕੇ ਮੁੱਖ ਮੰਤਰੀ ਗੁੱਸੇ ਵੀ ਬੜੀ ਛੇਤੀ ਹੁੰਦੇ ਕਿ ਤੁਹਾਡੇ ਨਾਲ ਗੁੱਸੇ ਨਾ ਹੋ ਜਾਣ ਤੁਹਾਡੇ ਨਾਲ ਵਾਅਦਾ ਕੀਤਾ ਤੁਹਾਡੇ ਲੱਡੂ ਉਡਾਏ ਕਿਤੇ ਵਿੱਚ ਹੀ ਨਾ ਰਹਿ ਜਾਣ ਫਿਰ ਅਗਲੀ ਸਰਕਾਰ 'ਤੇ ਚੱਲ ਬੜੀ ਵਧੀਆ ਸਵਾਲ ਤੁਸੀਂ ਕੀਤਾ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਗੁੱਸੇ ਹੋ ਕੇ ਸਾਡਾ ਨੁਕਸਾਨ ਕੀ ਕਰ ਸਕਦੇ ਹੈ 362 ਰੁਪਏ ਦਿਹਾੜੀ ਲੈਣ ਵਾਲੇ ਬੰਦੇ ਦਾ ਕੀ ਨੁਕਸਾਨ ਕਰ ਸਕਦੇ ਹੈ ਬਲਕਿ ਮੈਨੂੰ ਤਾਂ ਇਹ ਲੱਗਦਾ ਮੈਂ ਇੱਕ ਨੁਮਾਇੰਦਾ ਹੋਣ ਦੇ ਨਾਤੇ ਇਹ ਗੱਲ ਕਹਿਣਾ ਵੀ ਜੇ ਸਾਡਾ ਇਹ ਖਹਿੜਾ ਛੱਡ ਦੇਣ ਸਾਨੂੰ ਇਹ ਕਹਿ ਦੇਣ ਵੀ ਹਾਂਜੀ ਅਸੀਂ ਤੁਹਾਨੂੰ ਨੌਕਰੀ ਤੋਂ ਫਾਰਗ ਕਰਤਾ ਘੱਟੋ ਘੱਟ ਅਸੀਂ ਪਬਲਿਕ ਨੂੰ ਦੱਸਣ ਜੋ ਕਿਤਾ ਹੋ ਜਾਈਏ ਵੀ ਆਹ ਦੇਖੋ ਆਹ ਰੋਜ਼ਗਾਰ ਦਿੰਦੇ ਆ ਇਹ ਅਸੀਂ ਤਾਂ ਵਿੱਚ ਵਿਚਾਲੇ ਫਸੇ ਹੋਏ ਹਾਂ ਨਾ ਸਾਡਾ ਖਹਿੜਾ ਛੁੱਟ ਰਿਹਾ ਨਾ ਰੁਜ਼ਗਾਰ ਸਾਨੂੰ ਅਸੀਂ ਤਾਂ ਬੇਰੁਜ਼ਗਾਰਾਂ ਨਾਲੋਂ ਵੀ
ਜਿਹੜੀ ਸਾਡੇ ਤਾਂ ਬੰਦਿਆਂ ਦੀ ਹਾਲਤ ਹੈ ਜਿਹੜੀ ਮਾੜੀ ਹੈ ਬੇਰੁਜ਼ਗਾਰ ਬੰਦਾ ਘੱਟੋ ਘੱਟ ਦਿਨੇ ਆਪਦਾ ਕੋਈ ਕੰਮ ਕਾਰ ਕਰ ਸਕਦਾ ਅਸੀਂ ਕਿਤੇ 18 ਸਾਲ ਤੋਂ ਪਿੱਛੇ ਵੀ ਕਈ ਸਰਕਾਰਾਂ ਆਈਆਂ ਕਈ ਗਈਆਂ ਗੱਲ ਤਾਂ ਉਹਨਾਂ ਵੀ ਨਹੀਂ ਸੁਣੀ ਇਹ ਕੱਲ੍ਹ ਨੂੰ ਕਹਿਣਗੇ ਕਿ ਸਾਨੂੰ ਤਾਂ ਟਾਈਮ ਹੀ ਬਹੁਤ ਥੋੜ੍ਹਾ ਹੋਇਆ ਗੰਢ ਖੋਲਣ ਦਾ ਮੌਕਾ ਤਾਂ ਦਿਓ ਸਾਨੂੰ ਇਹ ਬੜੀ ਵਧੀਆ ਗੱਲ ਹੈ ਇਸ ਗੱਲ ਵਾਸਤੇ ਜ਼ਰੂਰ ਇੱਕ ਦੂਜੇ ਦੀ ਰੀਸ ਕਰ ਲੈਂਦੇ ਇਹ ਵੀ ਉਹਨਾਂ ਨੇ ਨਹੀਂ ਕੀਤਾ ਤਾਂ ਅਸੀਂ ਵੀ ਨਹੀਂ ਕਰਾਂਗੇ ਇਹ ਤੁਹਾਡੀ ਗੱਲ ਸਹੀ ਹੈ ਬਿਲਕੁਲ ਪਰ ਮੈਨੂੰ ਸਮਝ ਨਹੀਂ ਆਉਂਦੀ ਚੋਣਾਂ ਤੋਂ ਪਹਿਲਾਂ ਇਹ ਵੱਡੇ ਵੱਡੇ ਵਾਅਦੇ ਉਹੀ 36,000 ਮੁਲਾਜ਼ਮ ਹੈ ਅਸੀਂ ਜਿਹੜਿਆਂ ਨੇ ਵੱਡੇ ਵੱਡੇ ਹੋਰਡਿੰਗ ਲਾਏ ਸੀ ਇਹਨਾਂ ਨੇ ਚੰਨੀ ਨੇ ਲਾਏ ਸੀ ਜਿਹੜੇ ਚੰਨੀ ਨੇ ਵੀ ਲਾਏ ਸੀ ਇਹਨਾਂ ਨੇ ਵੀ ਲਾਏ ਸੀ ਇਹ ਮੁੱਖ ਮੰਤਰੀ ਨੇ ਜਿਹੜੇ ਹੋਰਡਿੰਗ ਲਾ ਕੇ ਇਹ ਗੱਲ ਕਹੀ ਹੈ ਕਿ ਘਰ ਘਰ ਨੌਕਰੀ ਦੇ ਦਿੱਤੀ ਦਾ ਵਾਅਦਾ ਪਗਾਤਾ ਉਹਦੇ ਵਿੱਚ ਤੁਸੀਂ ਆਉਂਦੇ ਹੋ ਇੱਕ ਵੀ ਬੰਦਾ ਜੇ ਪੰਜਾਬ ਦਾ ਰੈਗੂਲਰ ਕੀਤਾ ਤੁਸੀਂ ਉਹਦੇ ਚ ਆਉਂਦੇ ਹੋ 36,000 ਮੁਲਾਜ਼ਮਾਂ ਚ ਆਉਣੇ ਆ ਪਰ ਪੱਕਾ ਨਹੀਂ ਹੋਇਆ ਕੋਈ 36,000 ਮੁਲਾਜ਼ਮਾਂ ਚੋਂ ਇੱਕ ਵੀ ਮੁਲਾਜ਼ਮ ਪੱਕਾ ਕੀਤਾ ਹੋਵੇ ਤਾਂ ਡਿੰਪੀ ਢਿੱਲੋਂ ਦੀ ਕੋਠੀ ਤੇ ਲੈ ਲਾ ਕੇ ਜਿਹੜਾ ਖਰਚਾ ਕੀਤਾ ਪਬਲਿਕ ਤੇ ਖਰਚਾ ਪਾਇਆ ਗਿਆ ਤੁਸੀਂ ਕਹਿੰਦੇ ਉਹਦੇ ਤੇ ਖਰੇ ਨਹੀਂ ਉਤਰੇ ਹੋ ਬਿਲਕੁਲ ਬਿਲਕੁਲ ਉਹਨਾਂ ਤੇ ਕੋਈ ਖਰੇ ਨਹੀਂ ਉਤਰੇ ਇੱਕ ਵੀ ਮੈਂ ਕਹਿੰਦਾ ਵੀ ਗਿਣਤੀ ਦੇ 10 20 30 50 100 ਦੀ ਗੱਲ ਨਹੀਂ ਕਰਦਾ ਮੈਂ ਸਿੰਗਲ ਇੱਕ ਮੁਲਾਜ਼ਮ ਵੀ ਪੱਕਾ ਕੀਤਾ ਹੋਵੇ ਉਹਨਾਂ 36,000 ਮੁਲਾਜ਼ਮਾਂ ਚੋਂ ਤਾਂ ਇੱਥੇ ਲਿਆਓ ਹੋ ਸਕਦਾ ਕਿ ਕੱਲ ਨੂੰ ਆ ਕੇ ਇਹਨਾਂ ਦੇ ਵਿੱਚੋਂ ਹੀ ਬੋਲ ਪੈਣ ਵੀ ਮੁੱਖ ਮੰਤਰੀ ਸਾਹਿਬ ਪੇਸ਼ ਕਰ ਦੇਣ ਆਪਦੇ ਕਾਫਲੇ ਦੇ ਵਿੱਚ ਵੀ ਆਹ ਪੱਕੇ ਕੀਤੇ ਆ ਵੇਖੋ ਅਸੀਂ ਅਸੀਂ ਬੈਠੇ ਆ ਸਾਨੂੰ ਆ ਕੇ ਪੁੱਛੋ ਮੈਂ ਇੱਕ ਮੀਡੀਆ ਚੈਨਲ ਦੇ ਉੱਤੇ ਕਹਿ ਰਿਹਾ ਜ਼ਿੰਮੇਵਾਰ ਚੈਨਲ ਤੇ ਕਹਿ ਰਿਹਾ ਮੈਂ ਇੱਕ ਗਿੱਦੜਵਾਹ ਦੇ ਲੋਕਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਇੱਕ ਸਿੰਗਲ ਮੁਲਾਜ਼ਮ ਵੀ ਪੱਕਾ ਨਹੀਂ ਕੀਤਾ ਇਹਨਾਂ ਨੇ ਜਿਨ੍ਹਾਂ ਨਾਲ ਕੱਲ ਨੂੰ ਮੁੱਖ ਮੰਤਰੀ ਪੇਸ਼ ਤਾਂ ਨਹੀਂ ਕਰਨਗੇ ਉਹ ਕਰ ਦੇਣ ਫਿਰ ਕਿੱਧਰ ਫਿਰ ਤੁਹਾਡੀ ਗੱਲ ਮੈਂ ਕਹਿੰਦਾ ਮੇਰੀ ਗੱਲ ਬਿਲਕੁਲ ਮੈਂ ਮੰਨਣ ਨੂੰ ਤਿਆਰ ਹੋਊਂਗਾ ਜੇ ਇਹੋ ਜਿਹੇ ਇੱਕ ਸਿੰਗਲ ਮੁਲਾਜ਼ਮ ਵੀ ਰੈਗੂਲਰ ਕੀਤਾ ਹੋਊਗਾ ਇੱਕ ਪਾਲਿਸੀ ਇਹਨਾਂ ਨੇ ਬਣਾਈ ਹੈ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਇੱਕ ਪਾਲਿਸੀ ਬਣਾਈ ਹੈ ਰੈਗੂਲਰ ਵਾਲੀ ਜਿਹਦੇ ਵਿੱਚ ਆਹ ਦੇਖੋ ਅਸੀਂ ਤੁਹਾਡੇ ਸਾਹਮਣੇ ਖੜੇ ਹਾਂ ਅਸੀਂ ਉਹ ਪਾਲਿਸੀ ਦੇ ਵਿੱਚ ਪੈਣ ਨੂੰ ਅਸੀਂ ਤਿਆਰ ਹਾਂ ਵੀ ਸਾਨੂੰ ਉਹ ਪਾਲਿਸੀ ਦੇ ਵਿੱਚ ਪਾਓ ਉਹਦੇ ਤੇ ਸਾਡੀ ਸਹਿਮਤੀ ਵੀ ਬਣ ਗਈ ਸੀ ਸਰਕਾਰ ਨੇ ਮੰਗ ਹੈ ਜਿਹੜੀ ਸਾਡੀ ਮੰਨ ਲਈ ਸੀ ਪਰ ਉਹ ਮੰਨੀ ਹੋਈ ਮੰਗ ਨੂੰ ਵੀ ਲਾਗੂ ਨਹੀਂ ਕਰ ਰਹੇ ਹੋ ਰੈਗੂਲਰ ਜਿਵੇਂ ਪੁਰਾਣੇ ਰੈਗੂਲਰ ਮੁਲਾਜ਼ਮ ਆ ਉਸ ਤਰੀਕੇ ਨਾਲ ਸਰਕਾਰ ਇੱਕ ਵੀ ਮੁਲਾਜ਼ਮ ਨੂੰ ਰੈਗੂਲਰ ਨਹੀਂ ਕਰ ਰਹੀ ਪਾਲਿਸੀ 'ਚ ਪਾਉਣ ਦੀ ਜਿਹੜੀ ਗੱਲ ਹੈ ਉਹਦੇ ਵਾਸਤੇ ਅਸੀਂ ਤਿਆਰ ਬੈਠੇ ਵੀ ਸਾਨੂੰ ਪਾਲਿਸੀ 'ਚ ਪਾਓ ਉਹਦੇ ਤੇ ਸਹਿਮਤੀ ਬਣੀ ਸੀ ਔਰ ਅੱਜ ਤੱਕ ਸਰਕਾਰ ਨੇ ਉਹਦੇ ਤੇ ਕੋਈ ਵਰਕ ਨਹੀਂ ਕੀਤਾ ਜਦੋਂ ਉਹਨਾਂ ਨੇ ਹੋਰਡਿੰਗ ਲਾਏ ਪਿੰਡਾਂ ਦੇ ਵਿੱਚ ਪ੍ਰਚਾਰ ਕੀਤਾ ਸ਼ਹਿਰਾਂ ਦੇ ਵਿੱਚ ਪ੍ਰਚਾਰ ਕੀਤਾ ਤੁਸੀਂ ਸਵਾਲ ਨਹੀਂ ਕੀਤਾ ਜਾਂ ਮੀਡੀਆ ਦੇ ਵਿੱਚ ਇਹ ਚੀਜ਼ ਨਹੀਂ ਲੈ ਕੇ ਆਏਗੇ ਵੀ ਸਾਡੇ ਨਾਂ ਤੇ ਗਮਰਾਹ ਕੀਤਾ ਜਾ ਰਿਹਾ ਵੋਟਰਾਂ ਨੂੰ ਨਹੀਂ ਨਹੀਂ ਉਸ ਟਾਈਮ ਦੇ ਉੱਤੇ ਸੀ ਵੀ ਮਤਲਬ ਅਸੀਂ ਕਰ ਰਹੇ ਹਾਂ ਉੱਥੋਂ ਸਾਨੂੰ ਇਹ ਸੀ ਵੀ ਚੰਡੀਗੜ੍ਹੋਂ ਪਾਸ ਹੋ ਗਈ ਪਾਲਿਸੀ ਸਾਡੇ ਤੱਕ ਆਉਣ ਦੇ ਟਾਈਮ ਲੱਗੂਗਾ ਸਾਨੂੰ ਆਉਣ ਵਾਲੇ 2-4 ਮਹੀਨਿਆਂ ਦੇ ਵਿੱਚ ਮਤਲਬ ਜਿਹੜੀ ਸੁਵਿਧਾ ਇਹਦਾ ਲਾਭ ਮਿਲੂਗਾ ਪਰ ਉਹ ਦੇਖ ਲਓ 2.5-3 ਸਾਲ ਲੰਘੇ ਜਿਨ੍ਹਾਂ ਨੂੰ ਲੱਡੂ ਖਵਾਏ ਪੁੱਛਦੇ ਨਹੀਂ ਵੀ ਪੱਕੇ ਹੋ ਗਏ ਕਿ ਨਹੀਂ ਤਨਖਾਹ ਪੱਕੀ ਪੈਣ ਲੱਗ ਗਈ ਬਹੁਤ ਮੈਂ ਕਹਿੰਦਾ ਜੀ ਉਹ ਲੋਕਾਂ ਨੇ ਤਾਂ ਦੂਰ ਦੀ ਗੱਲ ਹੈ ਪਰਿਵਾਰ ਸਾਹਮਣੇ ਵੀ ਸ਼ਰਮਸਾਰ ਹੋਣਾ ਪੈਂਦਾ ਹੈ ਰਿਸ਼ਤੇਦਾਰਾਂ ਸਾਹਮਣੇ ਵੀ ਸ਼ਰਮਸਾਰ ਹੋਣਾ ਪੈਂਦਾ ਹੈ ਕਿੰਨੀ ਵਾਰ ਸਾਨੂੰ ਰੈਗੂਲਰ ਕਰਤਾ ਇਹਨਾਂ ਸਰਕਾਰਾਂ ਨੇ ਆਓ ਜੀ ਤੁਹਾਨੂੰ ਰੈਗੂਲਰ ਕਰਤਾ ਸਰਕਾਰ ਨੇ ਕੀਤਾ ਗੱਲ ਖੁੱਲ ਕੇ ਰੱਖਣੀ ਚਾਹੀਦੀ ਹੈ ਕਿਉਂਕਿ ਅੱਜ ਆਮ ਆਦਮੀ ਪਾਰਟੀ ਹੈ ਪਿੱਛੇ ਅਕਾਲੀ ਕਾਂਗਰਸ ਜਾਂ ਹੋਰ ਵੀ ਰਹੇ ਆ ਉਹਨਾਂ ਦਾ ਕੀ ਸਹਿਯੋਗ ਰਿਹਾ ਸਾਡੇ ਨਾਲ ਕਿਸੇ ਨੇ ਵੀ ਚੰਗੀ ਨਹੀਂ ਕੀਤੀ ਮੁਲਾਜ਼ਮਾਂ ਨਾਲ ਕਿਸੇ ਨੇ ਵੀ ਨਹੀਂ ਚੰਗੀ ਕੀਤੀ ਉਸੇ ਦਾ ਨਤੀਜਾ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਸੀ ਉਸੇ ਦਾ ਨਤੀਜਾ ਅਸੀਂ ਬਦਲਾਅ ਤੇ ਵਿਸ਼ਵਾਸ ਕੀਤਾ ਸੀ ਵੀ ਬਦਲਾਅ ਲੈ ਕੇ ਆਈਏ ਸਾਡੇ 582 ਬੰਦੇ 582 ਫਾਰਮਾਸਿਸਟ ਪੰਜਾਬ ਦੇ ਘੱਟੋ ਘੱਟ 2500-2600 ਪਿੰਡਾਂ ਦੇ ਵਿੱਚ ਆਪਦਾ ਚੰਗਾ ਹੋਲਡ ਰੱਖਦੇ ਆ ਵੈਕਸੀਨ ਕਰਦੇ ਆ ਹਰ 6 ਮਹੀਨਿਆਂ ਤੋਂ ਘਰ ਘਰ ਜਾਂਦੇ ਆ ਜੋ ਸਰਕਾਰ ਦੀਆਂ ਪਾਲਿਸੀਆਂ ਦੇ ਸੰਬੰਧ ਦੇ ਵਿੱਚ ਵੀ ਇਹਨਾਂ ਲੋਕਾਂ ਨੇ ਕਿਹਾ ਸੀ ਸਾਡੇ ਬੰਦਿਆਂ ਨੇ ਕਿਹਾ ਸੀ ਵੀ ਆਪਾਂ ਬਦਲਾਅ ਵਾਲੀ ਸਰਕਾਰ ਲੈ ਕੇ ਆਈਏ ਆਪਾਂ ਬਦਲਾਅ ਕਰੀਏ ਆਪਾਂ ਨਵੀਂ ਸਰਕਾਰ ਲੈ ਕੇ ਆਈਏ ਆਪਾਂ ਰੰਗਲਾ ਪੰਜਾਬ ਬਣਾਈਏ ਇਹ ਇਕੱਲੇ ਭਗਵੰਤ ਮਾਨ ਦੀ ਗੱਲ ਨਹੀਂ ਸੀ ਭਗਵੰਤ ਮਾਨ ਨੇ ਜਦੋਂ ਸਾਡੇ ਸਾਹਮਣੇ ਇੱਕ ਸੁਨਹਿਰਾ ਭਵਿੱਖ ਸਿਰਜਿਆ ਭਾਵੇਂ ਝੂਠਾ ਸੀ ਤਾਂ ਅਸੀਂ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਇਸ ਗੱਲ ਤੋਂ ਲੋਕਾਂ ਤੋਂ ਮਾਫੀ ਵੀ ਮੰਗਦੇ ਹਾਂ ਅਸੀਂ ਗੁੰਮਰਾਹ ਕਰਦੇ ਰਹੇ ਲੋਕਾਂ ਨੂੰ ਵੀ ਆਓ ਇਹਨਾਂ ਨੂੰ ਲੈ ਗਏ ਬਿਲਕੁਲ ਜੀ ਬਿਲਕੁਲ ਤੁਸੀਂ ਖੋ ਧਰਨੇ ਲਾ ਰਹੇ ਹੋ ਬਿਲਕੁਲ ਇਹੀ ਤਾਂ ਦੁੱਖ ਦੀ ਗੱਲ ਹੈ ਵੀ ਜਦੋਂ ਅਸੀਂ ਕਾਂਗਰਸ ਅਕਾਲੀ ਸਾਰਿਆਂ ਤੋਂ ਦੁਖੀ ਸੀ ਉਹਦੇ ਚੋਂ ਨਿਕਲਿਆ ਸੀ ਇਹ ਬਦਲਾਅ ਕੋਈ ਵੈਸੇ ਬਦਲਾਅ ਨਹੀਂ ਸੀ ਲੋਕ ਦੁਖੀ ਹੋ ਗਏ ਸੀ ਉਹਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਸੋਚਿਆ ਸੀ ਵੀ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਗਈ ਸ਼ਾਇਦ ਇਹ ਸਾਡਾ ਕੋਈ ਪਾਰਨਤਾਰਾ ਕਰਨਗੇ ਸਾਡਾ ਕੋਈ ਹੱਲ ਕਰਨਗੇ ਸੀ ਰਾਹਾਂ ਦੇ ਕੰਡੇ ਚੁੱਕਦੇ ਚੁੱਕਦੇ ਫਿਰ ਲੱਗਦਾ ਨਹੀਂ ਸੂਲਾਂ ਬੀਜ ਬੈਠੇ ਬਿਲਕੁਲ ਜੀ ਬਿਲਕੁਲ ਹੁਣ ਤਾਂ ਸਾਨੂੰ ਜੋ ਕੁਝ ਵੀ ਕਹੋ ਅਸੀਂ ਬਲਕਿ ਸ਼ਰਮਜ਼ਾਰ ਹੁੰਨੇ ਲੋਕਾਂ ਦੇ ਸਾਹਮਣੇ ਜਿਹੜੀ ਤੁਸੀਂ ਗੱਲ ਕਹੀ ਕਿ ਡੋਰ ਟੂ ਡੋਰ ਜਾ ਕੇ ਵਿਰੋਧ ਕਰਾਂਗੇ ਵਿਰੋਧ ਕਰਕੇ ਫਿਰ ਕਿਹਨੂੰ ਕਹੋਗੇ ਬੀਜੇਪੀ ਨੂੰ ਵੋਟ ਪਾ ਦਿਓ ਕਾਂਗਰਸ ਨੂੰ ਵੋਟ ਪਾ ਦਿਓ ਜਾਂ ਨੋਟਾਂ ਤੇ ਪਾ ਦਿਓ ਕਿਹੜੇ ਪਾਸੇ ਜਾਓਗੇ ਮੈਂ ਤੁਹਾਨੂੰ ਇਹ ਗੱਲ ਅਸੀਂ ਸਿਰਫ ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਕਿਹਨੂੰ ਵੋਟ ਪਾਉਣ ਵਾਸਤੇ ਕਿਹਾ ਜਾਂ ਅਸੀਂ ਇਹ ਕਹਾਂਗੇ ਵੀ ਇਹਨਾਂ ਨੂੰ ਵੋਟ ਨਾ ਪਾਓ ਅਸੀਂ ਤਾਂ ਸਿਰਫ ਔਰ ਸਿਰਫ ਇਹ ਦੱਸਣਾ ਹੈ ਵੀ ਗੁੰਮਰਾਹ ਨਾ ਹੋ ਇਹ ਜਿਹੜੇ ਆ ਸਿਰਫ ਇੱਕ ਲੋਲੀਪੌਪ ਹੈ ਝੂਠੇ ਵਾਅਦੇ ਆ ਇਹ ਵਾਅਦੇ ਇਸ ਤਰੀਕੇ ਨਾਲ ਪੂਰੇ ਨਹੀਂ ਕਰਦੇ ਔਰ ਗਿੱਦੜਵਾਹ ਦੇ ਲੋਕਾਂ ਨੂੰ ਕਹਾਂਗੇ ਪੁੱਛੋ ਤੁਸੀਂ ਇਹਨਾਂ ਤੋਂ ਵੀ ਕੱਚੇ ਮੁਲਾਜ਼ਮਾਂ ਦਾ ਕੀ ਕੀਤਾ ਮਜ਼ਦੂਰਾਂ ਦਾ ਕੀ ਕੀਤਾ ਐਮ ਐਸ ਪੀ ਕਿੱਧਰ ਗਈ ਤੁਹਾਡੀ ਇਹਨਾਂ ਦਾ ਇੱਕ ਹੋਰ ਦੇਖੋ ਜਿਹੜੀ ਐਮ ਐਸ
ਲੈ ਲਓ ਹਰ ਵਰਗ ਸਰਕਾਰ ਤੋਂ ਦੁਖੀ ਹੈ ਤੰਗ ਹੈ ਪਿੰਡਾਂ 'ਚ ਹਾਹਾਕਾਰ ਮੱਚੀ ਪਈ ਹੈ ਜੀ ਲੋਕ ਅਸੀਂ ਪਿੰਡਾਂ 'ਚ ਜਾਂਦੇ ਹਾਂ ਜਿਵੇਂ ਦੱਸਿਆ ਪ੍ਰਧਾਨ ਜੀ ਨੇ ਵੀ 2500 ਪਿੰਡ ਹੈ ਪੰਜਾਬ ਦਾ ਜਿੱਥੇ ਵੈਟਰਨਰੀ ਫਾਰਮਾਸਿਸਟਾਂ ਦਾ ਅਸਰ ਰੱਖਦੇ ਨੇ ਮਤਲਬ ਲੋਕ ਅੱਕੇ ਪਏ ਆ ਸਰਕਾਰ ਤੋਂ ਫੇਲ ਸਰਕਾਰ ਲੋਕ ਜਦੋਂ ਪਹਿਲਾਂ ਤਾਂ ਲੱਡੂ ਵੰਡਦੇ ਸੀ ਕਿ ਬਦਲਾ ਆ ਗਿਆ ਲੱਡੂ ਵੰਡ ਲਏ ਸੀ ਉਹਨਾਂ ਨੇ ਅੱਕ ਕੇ ਬਣਾਇਆ ਜੀ ਲੋਕਾਂ ਤੋਂ ਜਦੋਂ ਕੋਈ ਕੰਮ ਨਹੀਂ ਹੋਇਆ ਲੋਕਾਂ ਦਾ ਦੁਖੀ ਹੋ ਗਏ ਦੁਖੀ ਹੈ ਜੀ ਬਿਲਕੁਲ ਅਸੀਂ ਲੋਕਾਂ ਦੇ ਪਿੰਡਾਂ ਜਾਂਦੇ ਆ ਲੋਕਾਂ ਦੇ ਚੁੱਲ੍ਹਿਆਂ ਤੱਕ ਸਾਡਾ ਆਉਣ ਜਾਣਾ ਜੀ ਲੋਕਾਂ ਨਾਲ ਲੋਕ ਦੱਸਦੇ ਆ ਅਸੀਂ ਧੂਰੀ ਹਲਕੇ ਤੋਂ ਆਉਣਾ ਮੈਂ ਖੁਦ ਸੀਐਮ ਸਾਹਿਬ ਦੇ ਹਲਕੇ ਤੋਂ ਆ ਅਸੀਂ ਦੱਸਦੇ ਬਿਲਕੁਲ ਦੁਖੀ ਹੈ ਜੀ ਧੂਰੀ ਵਾਲੇ ਵੀ ਕੱਚੇ ਛੱਡ ਰੱਖੇ ਹਾਂ ਸਾਨੂੰ ਤਾਂ ਮਿਲਦੇ ਨਹੀਂ ਧੂਰੀ ਸਾਨੂੰ ਤਾਂ ਮੁੱਖ ਮੰਤਰੀ ਸਾਹਿਬ ਨਹੀਂ ਮਿਲੇ ਕਦੇ ਵੀ ਕਿੱਥੇ ਨੇ ਅਸੀਂ ਬਥੇਰੀ ਵਾਰ ਕੋਸ਼ਿਸ਼ ਕਰ ਲਈ ਸਾਨੂੰ ਨਹੀਂ ਮਿਲੇ ਜਿਉਂ ਇੱਥੇ ਲੱਭਣ ਆਏ ਉਹਨਾਂ ਨੂੰ ਹਾਂ ਮੁੱਖ ਮੰਤਰੀ ਸਾਹਿਬ ਲੱਭਣ ਆਏ ਵੀ ਮਿਲ ਜਾਣ ਜਿਵੇਂ ਹੱਥ ਸ਼ਾਇਦ ਮੈਨੂੰ ਵੀ ਸੀਗਾ ਵੀ ਇੱਥੇ ਆਉਣਗੇ ਮੈਂ ਗੱਡੀ ਨੂੰ ਹੱਥ ਦੇ ਕੇ ਰੋਕ ਲੂੰ ਸ਼ਾਇਦ ਰੁਕ ਜਾਣਗੇ ਧੂਰੀ ਤਾਂ ਧੂਰੀ ਤਾਂ ਮਿਲੇ ਨਹੀਂ ਕਦੇ ਸ਼ਾਇਦ ਇੱਥੇ ਮਿਲ ਜਾਣ ਤੇ ਉਹ ਤੀਰ ਜਿਹਾ ਛੱਡਦੇ ਹੁੰਦੇ ਹੁਣ ਨਹੀਂ ਇੱਥੇ ਨਹੀਂ ਛੱਡਦੇ ਪਤਾ ਨਹੀਂ ਸਾਨੂੰ ਤਾਂ ਕਦੇ ਮਿਲੇ ਨਹੀਂ ਇੱਥੇ ਆ ਕੇ ਛੱਡਣਗੇ ਤੁਹਾਡੇ ਕੋਲ ਕਿਤੇ ਉਦੋਂ ਤੁਸੀਂ ਵੀ ਵੋਟਾਂ ਮੰਗਣਗੇ ਤੀਰ ਜਿਹਾ ਤਾਂ ਨਹੀਂ ਛੱਡਦੇ ਹੁੰਦੇ ਸੀਗੇ ਤੀਰ ਉਹ ਵੀ ਆ ਖਿੱਚ ਕੇ ਰੱਖੋ ਜਿਵੇਂ ਕਿ ਨਹੀਂ ਛੱਡਦੇ ਲੈਣ ਬਹੁਤ ਵੋਟਾਂ ਮੰਗੇ ਜੀ ਫ੍ਰੀ ਵੀ ਟੀਕੇ ਲਾਇਆ ਆਮ ਆਦਮੀ ਪਾਰਟੀ ਲਈ ਆਪਦਾ ਕੰਮਕਾਰ ਇਹਦਾ ਲਈ ਲੋਕਾਂ ਨੂੰ ਫ੍ਰੀ ਸੇਵਾ ਵੀ ਕੀਤੀ ਆ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਓ 2014 ਦੇ ਫਾਊਂਡਰ ਮੈਂਬਰ ਆ ਜੀ ਅਸੀਂ ਇਹ ਪਾਰਟੀ ਨੂੰ ਸਟੈਂਡ ਕਰਨ ਹਾਂ ਅੱਛਾ ਹਾਂਜੀ ਤੇ ਅੱਜ ਸਾਨੂੰ ਆ ਮਿਲਿਆ ਆ ਦੇਖੋ ਇਨਾਮ ਮਿਲ ਗਿਆ ਸਾਨੂੰ ਜੀ ਕਰਤਾ ਸਾਨੂੰ ਜੀ ਦੇਖੋ ਅਸੀਂ ਸਾਰੀ ਜਗ੍ਹਾ ਦੇ ਉੱਤੇ ਮੁਲਾਜ਼ਮ ਹੈ ਜਿਹੜੇ ਧੱਕੇ ਖਾਂਦੇ ਫਿਰਦੇ ਆ ਕੰਨਾਂ 'ਚ ਵੱਜਦੇ ਫਿਰਦੇ ਆ ਚੱਪੇ ਵਾਲਾ ਚਾਹੇ ਡੇਰਾ ਬਾਬਾ ਨਾਨਕ ਹੈ ਚਾਹੇ ਬਰਨਾਲਾ ਹੈ ਤੁਸੀਂ ਜਾ ਕੇ ਦੇਖੋਗੇ ਹਸ਼ਰ ਸਾਰੀ ਜਗ੍ਹਾ ਦੇ ਉੱਤੇ ਕੱਚੇ ਮੁਲਾਜ਼ਮ ਕਿਸਾਨ ਇਹਨਾਂ ਦੇ ਮਤਲਬ ਕੋਠੀਆਂ ਸਾਹਮਣੇ ਕੈਂਡੀਡੇਟਾਂ ਦੇ ਬੈਠੇ ਹੈ ਤੁਸੀਂ ਦੇਖੋ ਵੀ ਇਦੋਂ ਮਾੜਾ ਹਾਲ ਹੋਰ ਕੀ ਹੋਊਗਾ ਇੱਕ ਪਹਿਲਾਂ ਵਾਲੀਆਂ ਸਰਕਾਰਾਂ ਦੀ ਮੈਂ ਤੁਹਾਨੂੰ ਗੱਲ ਕਰਦਾ ਉਹ ਜੋ ਵਾਅਦਾ ਕਰ ਲੈਂਦੀਆਂ ਸੀ ਕਿਤੇ ਨਾ ਕਿਤੇ ਵਾਅਦਾ ਨਹੀਂ ਮਤਲਬ ਜੋ ਗੱਲ ਇੰਪਲੀਮੈਂਟ ਹੋਣ ਦੀ ਗੱਲ ਆ ਜਾਂਦੀ ਹੁੰਦੀ ਸੀ ਮੰਗਾਂ ਮੰਨ ਲੈਂਦੇ ਸੀ ਜੋ ਉਹ ਲਾਗੂ ਵੀ ਕਰਦੇ ਸੀ ਕਿੰਨੇ ਜੇ ਚ ਲਾਗੂ ਕਰਦੇ ਸੀ ਇਹ ਨਹੀਂ ਮੈਂ ਤੁਹਾਨੂੰ ਕਹਿੰਦਾ ਪਰ ਉਹ ਲਾਗੂ ਹੋਣ ਦੀ ਸੰਭਾਵਨਾ ਪੂਰੀ ਹੁੰਦੀ ਸੀ ਪਰ ਇੱਥੇ ਗੱਲ ਮੰਨਣ ਤੋਂ ਬਾਅਦ ਵੀ ਲਾਗੂ ਨਹੀਂ ਹੋ ਰਹੀ ਇਹ ਸਭ ਤੋਂ ਦੁਖਦਾਈ ਪਹਿਲੂ ਹੈ ਅਫਸਰ ਸਾਹੀ ਨਹੀਂ ਮੰਨ ਰਹੀ ਜੀ ਤੇ ਤੁਸੀਂ ਤਾਂ ਕੰਮ ਕੀਤਾ ਹੈ ਸਰਕਾਰ ਨੂੰ ਸਟੈਂਡ ਕਰਨ ਲਈ ਤੁਹਾਨੂੰ ਲੱਗਦਾ ਕਿ ਮੁੱਖ ਮੰਤਰੀ ਦੇ ਹੱਥ ਵਸ ਹੈਗਾ ਜਾਂ ਦਿੱਲੀ ਤੋਂ ਚੱਲਦਾ ਹਰ ਕੁਝ ਦੇਖੋ ਜੀ ਹੁਣ ਤਾਂ ਫਿਲਹਾਲ ਇਹੀ ਕਹਾਂਗੇ ਵੀ ਉੱਥੇ ਚੱਲ ਰਿਹਾ ਦਿੱਲੀ ਤੋਂ ਚੱਲ ਰਿਹਾ ਜੀ ਇਹਨਾਂ ਦੇ ਹੈ ਨਹੀਂ ਹੱਥ ਵਸ ਇਹਨਾਂ ਦੇ ਹੱਥ ਵਸ ਕੁਝ ਨਹੀਂ ਹੈਗਾ ਕੁਝ ਨਹੀਂ ਲੱਗਦਾ ਨਹੀਂ ਨਹੀਂ ਇਹ ਬਿਲਕੁਲ ਇਹ ਗੱਲ ਸਹੀ ਹੈ ਮੁਲਾਜ਼ਮਾਂ ਪ੍ਰਤੀ ਮੁੱਖ ਮੰਤਰੀ ਇੱਕ ਵੀ ਕੰਮ ਦੱਸ ਦੇਣ ਅਸੀਂ ਧਰਨਾ ਚੱਕ ਲਾਂਗੇ ਹਾਂ ਇੱਕ ਵੀ ਕੰਮ ਕੱਚੇ ਮੁਲਾਜ਼ਮਾਂ ਪ੍ਰਤੀ ਕੀਤਾ ਹੋਵੇ ਅਸੀਂ ਧਰਨਾ ਨਹੀਂ ਲਾਉਂਦੇ ਉੱਥੇ ਉਹ ਤੋਂ ਆ ਕੇ ਜੱਫੀ ਜੀ ਨਹੀਂ ਪਾਉਂਦੇ ਹੁੰਦੇ ਆ ਮੇਰੇ ਮੀਤੂ ਆ ਮੇਰੇ ਕੀਤੂ ਜੱਫੀ ਜੀ ਪਾ ਕੇ ਮਿਲਦੇ ਹੋਣਗੇ ਨਹੀਂ ਸਾਨੂੰ ਤਾਂ ਨਹੀਂ ਮਿਲੇ ਕਦੇ ਅਸੀਂ ਸੋਚਦੇ ਵੀ ਸ਼ਾਇਦ ਕਦੇ ਮਿਲ ਜਾਣ ਫਿਰ ਤੁਸੀਂ ਐਵੇਂ ਫ੍ਰੀ ਟੀਕੇ ਲਾਉਂਦੇ ਰਹੇ ਮੈਨੂੰ ਲੱਗਦਾ ਤੁਸੀਂ ਬੇਵਕੂਫੀ ਕੀਤੀ ਅਸੀਂ ਆਪਦੇ ਹਲਕੇ ਦੇ ਜਿਹੜੇ ਨਾਲ ਲੀਡਰ ਸੀ ਐਮਐਲਏ ਖੜਨਾ ਸੀ ਜਿਨ੍ਹਾਂ ਨੇ ਜਾਂ ਹੋਰ ਸੀਗੇ ਉਹਨਾਂ 2014 ਚੱਲੇ ਹੋਏ ਵੀ ਚਲੋ ਬਦਲਾ ਇੱਕ ਆ ਕੇ ਤੀਰੇ ਛੱਡ ਕੇ ਆ ਕੇ ਹਰ ਤਾਂ ਇਹ ਗਏ ਲੋਕ ਸਾਨੂੰ ਗਾਲਾਂ ਕੱਢਦੇ ਉਹਨੂੰ ਵੱਡੇ ਆਏ ਆਮ ਆਦਮੀ ਪਾਰਟੀ ਤੁਹਾਡਾ ਕੀ ਬਣਿਆ ਹੋਏ ਲੋਕ ਸਾਨੂੰ ਟਿੱਚਰਾਂ ਕਰਦੇ ਆ ਹੈ ਵੀ ਤੁਸੀਂ ਤਾਂ ਬਹੁਤ ਆਮ ਆਦਮੀ ਕਰਦੇ ਸੀ ਵੀ ਹੁਣ ਤੁਹਾਡਾ ਕੀ ਬਣਿਆ ਵੀ ਤੁਸੀਂ ਗਾਲਾਂ ਕੱਢਣ ਲੱਗੇ ਹੈ ਵੀ ਤੁਸੀਂ ਧਰਨੇ ਰੈਲੀਆਂ ਕਰਨ ਲੱਗੇ ਮਜਬੂਰੀ ਆ ਜੀ ਹੁਣ ਕੀ ਕਰੀਏ ਲੋਕਾਂ ਮੂਹਰੇ ਚੁੱਕਣਾ ਜੀ ਮਾਨਸਾ ਤੋਂ ਸਿੰਗਲਾ ਸਾਹਿਬ ਜਿੱਤੇ ਆਈ ਸੀ ਬਹੁਤ ਵੋਟਾਂ ਦੇ ਜਿੱਤੇ ਆਈ ਸੀ ਬਹੁਤ ਜ਼ੋਰ ਲਾਇਆ ਸੀ ਅਜਤਾ ਦੇ ਰਿਸ਼ਤੇਦਾਰਾਂ 'ਚ ਪਰਿਵਾਰਾਂ 'ਚ ਵੀ ਲੜੋ ਲੜਾਈਆਂ ਕਰਕੇ ਇਹਨਾਂ ਨੇ ਪਿੱਛੇ ਵੋਟਾਂ ਪਵਾਈਆਂ ਇਹਨਾਂ ਨੂੰ ਹੁਣ ਉਹ ਪੁੱਛਦੇ ਨਹੀਂ ਪੱਕਾ ਹੋ ਗਿਆ ਮੈਂ ਕਿਹਾ ਜੀ ਪੁੱਛੇ ਤਾਂ ਕੌਣ ਹੈਗਾ ਝੇੜ ਤਾਂ ਕਰਨੀ ਕਰਨੀ ਹੈ ਜੀ ਟਿੱਚਰਾਂ ਤਾਂ ਕਰਨੀ ਕਰਨੀਆਂ ਨੇ ਕਿਸੇ ਨੂੰ ਕੋਈ ਮੂੰਹ ਦਿਖਾਉਣ ਜੋਗਰਾ ਨਹੀਂ ਵੀ ਤੁਸੀਂ ਤਾਂ ਆਪ ਇਸ ਕੰਮ ਤੇ ਹੋ ਗਏ ਧਰਨੇ ਰੈਲੀਆਂ ਦੇ ਤੁਸੀਂ ਹੋ ਗਏ ਠੀਕ ਹੈ ਸਾਨੂੰ ਤਾਂ ਆਹ ਸਿੱਟਾ ਮਿਲਿਆ ਇਹਨਾਂ ਦਾ ਠੀਕ ਹੈ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਵੈਟਨਰੀ ਫਾਰਮਾਸਿਸਟ ਯੂਨੀਅਨ ਸ਼੍ਰੀ ਮੁਕਤਸਰ ਸਾਹਿਬ ਜਿਹੜਾ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਘਰ ਦੇ ਬਾਹਰ ਜਿਹੜਾ ਉਹ ਧਰਨਾ ਤੁਸੀਂ ਦੇਖ ਸਕਦੇ ਹੋ ਕਿ ਇਹ ਬੈਠੇ ਹੋਏ ਆ ਸਾਰੇ ਇਹਨਾਂ ਦੀਆਂ ਮੰਗਾਂ ਇਹ ਹੀ ਹੈ ਕਿ ਜਿਹੜੇ ਫਲੈਕਸ ਬੋਰਡ ਪੰਜਾਬ ਦੇ ਵਿੱਚ ਲੱਗਦੇ ਆ ਕਿ ਮੁਲਾਜ਼ਮ ਜਿਹੜੇ ਆ ਉਹ ਪੱਕੇ ਕਰ ਦਿੱਤੇ ਗਏ ਨੇ ਹੋਰਡਿੰਗ ਬੋਰਡ ਲੱਗਦੇ ਆ ਉਹਨਾਂ ਦੇ ਵਿੱਚ ਗਿਣਤੀ ਇਹਨਾਂ ਦੀ ਵੀ ਆਉਂਦੀ ਆ ਪਰ ਪੱਕਾ ਕਹਿੰਦੇ ਸਾਨੂੰ ਇੱਕ ਵੀ ਨਹੀਂ ਕੀਤਾ ਗਿਆ ਕੋਈ ਇੱਕ ਮੁੱਖ ਮੰਤਰੀ ਸਾਹਿਬ ਪੇਸ਼ ਕਰਦੇ ਨੇ ਕਿ ਇੱਕ ਵੀ ਮੁਲਾਜ਼ਮ ਜਿਹੜਾ ਉਹ ਪੱਕਾ ਕੀਤਾ ਗਿਆ ਤੇ ਅਸੀਂ ਆ ਧਰਨਾ ਚੁੱਕਣ ਨੂੰ ਤਿਆਰ ਹਾਂ ਕਿਸੇ ਨੂੰ ਪੱਕਾ ਨਹੀਂ ਕੀਤਾ ਗਿਆ ਗਾ ਸਿਰਫ ਇੱਕ ਵੋਟਾਂ ਲੈਣ ਲਈ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਤੇ ਗੁੰਮਰਾਹ ਕਰਕੇ ਲੋਕਾਂ ਦੀਆਂ ਵੋਟਾਂ ਲੈ ਕੇ ਜਾਂ ਜਿਵੇਂ ਲੋਕ ਸਭਾ ਸੀਗੀਆਂ ਉਹਦੇ ਵਿੱਚ ਜਾਂ ਗਾਂਹ ਵੋਟਾਂ ਲੈਣ ਦੀ ਗੱਲ ਆਉਂਦੀ ਆ ਪਰ ਉਹ ਕਹਿੰਦੇ ਇਹਦੇ ਵਿੱਚ ਹੱਲ ਜਿਹੜਾ ਉਹ ਪ੍ਰੋਪਰ ਤੌਰ ਤੇ ਕਿਸੇ ਦਾ ਵੀ ਨਹੀਂ ਨਿਕਲਿਆ ਗਾ ਅੱਜ ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਦੜਵਾ ਹਲਕੇ ਤੋਂ ਜਿਹੜਾ ਆਮ ਆਦਮੀ ਪਾਰਟੀ ਤੋਂ ਖੜੇ ਉਹਨਾਂ ਦੇ ਗੇਟ ਦੇ ਬਾਰ ਦੇ ਵਿੱਚ ਜਿਹੜੇ ਆ ਧਰਨਾ ਲਾ ਕੇ ਇਹ ਮੰਗਾਂ ਲੈ ਕੇ ਮੁੱਖ ਮੰਤਰੀ ਨੂੰ ਮਿਲਣ ਦੀ ਗੱਲ ਕਰਦੇ ਆ ਇਹਦੇ ਵਿੱਚ ਧੂਰੀ ਵਾਲੇ ਵੀ ਆ ਸੰਗਰੂਰ ਵਾਲੇ ਵੀ ਆ ਮਾਨਸੇ ਵਾਲੇ ਵੀ ਆ ਖਾਸ ਕਰਕੇ ਮਾਲਵੇ ਨੂੰ ਬਿਲੋਂਗ ਕਰਨ ਵਾਲੇ ਵੈਟਨਰੀ ਡਾਕਟਰ ਜਿਹੜੇ ਆ 11,000 ਤੇ ਨੌਕਰੀ ਕਰਦੇ ਆ ਉਹ ਇੱਥੇ ਸਾਰੇ ਧਰਨਾ ਲਾ ਕੇ ਬੈਠੇ